केजरीवाल का पुतला फूकया जा रहा, क्योंकि बीते दिन केजरीवाल ने बंदी सिंघा की रिहाई के उत्ते जो किंतू परंतु किया उन्होंने खिलाफ, केजरीवाल के खिलाफ अज आल इंडिया सिख स्टूडेंट फैडरेशन मेहता ग्रुप वालों पुतला फूकया जा रहा। संतोख सिंह जी उन्हां दा की कहना? हाँ जी संतोख सिंह जी, जिहड़ा ये तुसीं अज संघर्ष कर रहे हो इहदे बारे विस्तार नाल जानकारी दो वी की कारण। वाहिगुरू जी का खालसा वाहिगुरू जी की फतेह। पहला तो मैं आप जी नूं ये दसना चाहवांगा साडा जिहड़ा मेन कारण आ, देखो कोई भी कारण आ जदों कोई इहदे रीजन बणदे आ तां ही कारण बणदे ने। तो आप जी नूं पता ही है कि जो केजरीवाल सरकार दे गृह मंत्रालय आ उन्हां दे पास दो वारी प्रस्ताव गया, तो उन्होंने ये चीज़ को रद्द करता प्रस्ताव में, प्रोफेसर भुल्लर की रिहाई ज होर भी आ। बाकी देश के आप देखते ही हाँ सुप्रीम कोर्ट हाई कोर्ट कानून सिखां दे नाल ही क्यों बदलो इसका मतलब वितकरा किया जा रहा वा। साढ़े सिख कौम के जोड़े हीरे ने वो जेलों के बंद पए ने, उम्र कैदा भोग के 20-25 साल भोगण के बावजूद भी देखो असी भी इंसान हाँ, असी ड्यूटी पर जाने शाम को अपनी वाइफ अपने बच्चों च आने मावं को आने, उन्होंने भी जज्बात ने, उन्हों फैमलिया ने, उन्होंने बच्चे ने, मावं ने, भैन ने, ठीक है उन्होंने भी जी करता वा भी असी अपनी भैनों के कोल जाइए, किसी भैन का ब्याह वा, किसी के बापू की डैथ हो गई, उन्होंने भी जज्बात ने, उन्होंने जोड़े हिरदे ने किमें बलूंदरे पे ने जेलों के काल कोठियों के, असी जे अज उन्होंने नहीं कुछ कर नहीं सकते तो साडा मेरे ख्याल सिख कौम के साडा नौजवान पीढ़ी का कोई वजूद नहीं। सारी उम्र उन्होंने जेलों की काल कोठियों के गाल दिती, ठीक है जी। तो दूजी गल तुसीं एक क्वेश्चन किया साडे प्रधान जी भाई लवप्रीत सिंह जी नाल, उन्होंने पूछा सीगा भी अगला कारण क्यों होगा। देखो जी सिखां दी जो जत्थेबंदियां ने सब आपां नूं पता वा, सिख कौम शहीदां दी इन्हां ने नींह रखी हुई है, सारे अपने जाणदे आ। जे तुसीं कुछ तुसीं गल ये कही सीगी भी जे अगे सिख कौम दा केजरीवाल सरकार बणदी आ तां तुहाडे क्यों होगा, देखो जी पहला प्रस्ताव असीं अज मंग ही रखदे आ जिहड़ा उन्होंने गृह मंत्रालय दे विच करिया उहनूं स्वीकारन, साडे नाल इह वितकरे वाली सिख विरोधी जो वितकरा कीता जा उह ना कीता जावे। जिहड़े साडे सिख कौम दे जिन्ने भी हीरे ने जिहड़े जेलां विच बंद पए ने असीं सेंटर गवर्नमेंट नूं हिदायत करदे आ भी उहनां नूं रिहा कीता जावे। नहीं तां दूजा क्वेश्चन सीगा दसवें पातशाह ने कहा ही आ चूंकर अज हम हील ते दर गुदस्त, हलाल अस्त बुरदन वा शमशीर दस्त, जवै बन लाग्यो तवे रुह जाग्यो। ठीक है जी, थैंक यू। थैंक यू, धन्यवाद। तुसीं देख रहे हो किस तरह आल इंडिया सिख स्टूडेंट फैडरेशन जिला लुधियाणा के प्रधान लवप्रीत सिंह गिल की अगवाई दे विच केजरीवाल का पुतला फूकया जा रहा, बंदी सिंघा की रिहाई की मांग की जा रही है, केजरीवाल मुरदाबाद के नारे लाए जा रहे हैं, सब नौजवानों के कोले पंपलेट फड़े हुए ने जिस दे उत्ते बस बख बख स्लोगन लिखे गए ने, जेल में बंद किए हीरे जिंदाबाद, प्रोफेसर भुल्लर नूं रिहा करो, भाई राजेवाला नूं रिहा करो, प्रोफेसर भुल्लर नूं रिहा करो, आओ उन्हां नाल भी गल करदे आ कि उन्हां दा आखिर की कहना इस संबंध में। लवप्रीत सिंह जी गिल दे नाल गल करांगे। केजरीवाल सरकार मुर्दाबाद, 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 बंदी सिंघां नूं रिहा करो, रिहा करो, रिहा करो। तुसीं देख रहे हो किस तरह नारेबाजी की जा रही है। केजरीवाल सरकार मुर्दाबाद, मुर्दाबाद, मुर्दाबाद। जिला प्रधान जी नाल गल करदे आ कि उन्हां दा की कहना। मुर्दाबाद, मुर्दाबाद, मुर्दाबाद। हां जी प्रधान जी, अज तुसीं केजरीवाल का पुतला फूक रहे हो, की कारण आ पुतला फूकने? वाहिगुरू जी खालसा वाहिगुरू जी फतेह। जी एक ने जी अपने प्रोफेसर दविंदरपाल सिंह भुल्लर ने जिहड़े अज उन्होंने 26 साल हो गए जेल के, सारे नूं पता उन्होंने बारे
ਅਤੇ ਕੇਜਰੀਵਾਲ ਸਰਕਾਰ ਕੋਲ ਉਹਨਾਂ ਦੀ ਰਿਹਾਈ ਵਾਸਤੇ ਸਾਈਨ ਹੋਣ ਗਏ ਸੀ ਜੋ ਕੇਜਰੀਵਾਲ ਨਹੀਂ ਕੀਤੇ। ਪ੍ਰੋਫੈਸਰ ਭੁੱਲੋਂ 26 ਸਾਲ ਜੇਲ੍ਹ ਦੇ ਵਿੱਚ ਗਿਆ ਨੂੰ ਹੋ ਗਏ ਅਤੇ ਉਦੋਂ ਉਹਨਾਂ ਦੇ ਮੈਨੂੰ ਲੱਗਦਾ ਘਰ ਵਿਆਹ ਹੋਇਆ ਨੂੰ 3 ਮਹੀਨੇ ਹੋਏ ਸੀ। ਉਸ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਉਹਨਾਂ ਦੇ ਠਾਣ ਕੋਰਟ ਕਚਹਿਰੀਆਂ ਦੇ ਜਾਣ ਕਿ ਝੱਕਰ ਬਹੁਤ ਕੱਟੇ ਇਹਨਾਂ ਦੀ ਰਿਹਾਈ ਪਿੱਛੇ। ਉਹਨਾਂ ਦੇ ਜੇਲ੍ਹ ਦੇ ਅੰਦਰ ਜਾਣ ਦੇ ਵਿੱਚ ਉਹਨਾਂ ਦਾ ਪਰਿਵਾਰ, ਉਹਨਾਂ ਦਾ ਪਿਓ, ਸਾਰਾ ਪਰਿਵਾਰ ਖਤਮ ਹੋ ਗਿਆ ਭੁੱਲਰ ਸਾਹਿਬ ਦਾ। ਅਤੇ ਪਰ ਜਦੋਂ ਹੁਣ ਸਾਨੂੰ ਉਹਨਾਂ ਦੀ ਰਿਹਾਈ ਦੀ ਆਸ ਬੱਝੀ ਗਈ ਸੀ ਤਾਂ ਕੇਜਰੀਵਾਲ ਨੇ ਉਹਨਾਂ ਦੀ ਰਿਹਾਈ 'ਤੇ ਸਾਈਨ ਨਾ ਕਰਕੇ ਇੱਕ ਆਪਣਾ ਸਿੱਖ ਵਿਰੋਧੀ ਹੋਣ ਦਾ ਜਤਾਤਾ ਵੀ ਇਹ ਵੀ ਸਿੱਖ ਵਿਰੋਧੀ ਚਿਹਰਾ ਵਾ। ਅਤੇ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਕਿ ਕੇਜਰੀਵਾਲ ਇੱਕ ਸਿੱਖ ਵਿਰੋਧੀ ਚਿਹਰਾ ਵਾ। ਅਤੇ ਇਸ ਲਈ ਅਸੀਂ ਕੇਜਰੀਵਾਲ ਦਾ ਪੁਤਲਾ ਫੋਕਿਆ ਵੀ ਉਹ ਪ੍ਰੋਫੈਸਰ ਭੁੱਲਰ ਦੀ ਰਿਹਾਈ 'ਤੇ ਉਹਨਾਂ ਨੂੰ ਸਾਈਨ ਕਦੇ ਕੀਤੇ ਜਾਣ ਅਤੇ ਪ੍ਰੋਫੈਸਰ ਭੁੱਲਰ ਰਿਹਾ ਹੋਵੇ। ਕੇਜਰੀਵਾਲ ਦੇ ਕਹਿਣ ਦੇ ਉੱਤੇ ਪ੍ਰੋਫੈਸਰ ਭੁੱਲਰ ਦੀ ਜਿਹੜੀ ਰਿਹਾਈ ਆ ਉਹ ਟਲ ਗਈ ਆ ਜੀ। ਅਤੇ ਤੁਸੀਂ ਇਹਦੇ ਬਾਅਦ ਜਿਹੜੀ ਆਪਣੀ ਭੁੱਲਰ ਸਾਹਿਬ ਦੀ ਰਿਹਾਈ ਦੀ ਜਿਹੜੀ ਉਹਨਾਂ ਦੀ ਸਜ਼ਾ ਤਾਂ ਉਹ ਤਾਂ ਪੂਰੀ ਹੋ ਚੁੱਕੀ ਆ। ਉਹਨੇ ਸਜ਼ਾ ਪੂਰੀ ਉਮਰ ਕੈਦ ਵੀ 20 ਸਾਲ ਦੀ ਹੁੰਦੀ ਹੈ ਜੀ। ਇਹਨਾਂ ਨੂੰ 26 ਸਾਲ ਹੋ ਗਏ। ਸਾਰੇ ਸਿੰਘਾਂ ਨੂੰ 25 ਸਾਲ ਹੋ ਗਏ। 1995 ਦੇ ਜੇਲ੍ਹਾਂ ਦੇ ਵਿੱਚ ਨੇ ਜਿੰਨੇ ਵੀ ਸਾਡੇ ਸਿੰਘ ਨੇ। ਅਤੇ ਦੇਖਿਆ ਜਾਵੇ ਤਾਂ ਜੀ ਜੇ ਹੁਣ ਇਹਨਾਂ ਦੇ ਰਿਹਾਈ ਦਾ ਟਾਈਮ ਸਾਰੇ ਸਿੰਘ ਛੱਡਣੇ ਚਾਹੀਦੇ, ਜਿੰਨੇ ਵੀ ਸਾਡੇ ਅਖਬਾਰ ਆ, ਭਾਈ ਰਾਜੋ ਨੇ, ਜਿੰਨੇ ਵੀ ਸਿੰਘ ਨੇ ਸਾਰੇ ਛੱਡਣੇ ਚਾਹੀਦੇ ਨੇ। ਭੁੱਲਰ ਸਾਹਿਬ ਦੀ 2019 ਦੇ ਵਿੱਚ ਪਹਿਲਾਂ ਕੇਜਰੀਵਾਲ ਕੋਲ ਫੈਲ ਗਈ ਸੀਗੀ, ਉਦੋਂ ਜੁਲਾਈ ਮਹੀਨੇ 'ਚ ਗਈ ਸੀ, ਅਤੇ 2020 ਦੇ ਵਿੱਚ 3 ਵਾਰ ਗਈ ਆ। ਪਰ ਉਹਨੇ 4 ਵਾਰ ਟੋਟਲ ਜਾਣ ਕੇ ਇਹਨੇ ਸਾਈਨ ਨਾ ਕਰਕੇ ਇੱਕ ਸਿੱਖ ਵਿਰੋਧੀ ਹੋਣ ਦਾ ਆਪਦਾ ਦਿਖਾਇਆ ਵਾ ਵੀ ਇਹ ਸਿੱਖ ਵਿਰੋਧੀ ਚਿਹਰੇ ਨੇ। ਕਿਤੇ ਜਿਸ ਤਰ੍ਹਾਂ ਇਹ ਪੁਤਲਾ ਫੂਕਿਆ ਰਿਹਾ, ਚੋਣਾਂ ਦੇ ਦਿਨ ਨੇੜੇ ਨੇ, ਕਿਤੇ ਇਹ ਤੁਹਾਡੇ ਵੱਲੋਂ, ਤੁਹਾਡੀ ਫੈਡਰੇਸ਼ਨ ਵੱਲੋਂ ਰਾਜਨੀਤੀ ਸਟੰਟ ਤਾਂ ਨਹੀਂ? ਨਹੀਂ, ਇਹ ਕੋਈ ਰਾਜਨੀਤੀ ਸਟੰਟ ਨਹੀਂ ਜੀ। ਫੈਡਰੇਸ਼ਨ ਆ ਜਿਹੜੀ, ਫੈਡਰੇਸ਼ਨ ਦਾ ਕਿਸੇ ਪਾਰਟੀ ਨਾਲ ਕੋਈ ਮੇਲ ਜੋਲ ਨਹੀਂ ਹੈ। ਫੈਡਰੇਸ਼ਨ ਕਿਸੇ ਪਾਰਟੀ ਦਾ ਹਿੱਸਾ ਨਹੀਂ ਹੈਗੀ ਜੀ। ਫੈਡਰੇਸ਼ਨ ਦਾ ਜੋ ਵੀ ਹੈਗਾ ਆਣ ਬਾਣ ਸ਼ਾਨ ਜਾਂ ਫੈਡਰੇਸ਼ਨ ਦੇ ਕੰਮ ਸਾਰੇ ਦੇਖੇ ਆਪਾਂ ਜੀ। ਫੈਡਰੇਸ਼ਨ ਸ਼ੁਰੂ ਤੋਂ 1984 ਵੇਲੇ ਸਾਡੇ ਭਾਈ ਅਮਰੀਕ ਸਿੰਘ ਜੀ ਫੈਡਰੇਸ਼ਨ ਦੇ ਪ੍ਰਧਾਨ ਸੀ, ਉਦੋਂ 84 ਦੇ ਵੇਲੇ ਸਭ ਤੋਂ ਵੱਧ ਸ਼ਹੀਦੀਆਂ ਫੈਡਰੇਸ਼ਨ ਦੇ ਸਿੰਘਾਂ ਦਿੱਤੀਆਂ। ਫੈਡਰੇਸ਼ਨ ਆਪਦੇ ਕੰਮਾਂ ਕਰਕੇ ਜਾਣੀ ਜਾਂਦੀ ਆ। ਜਦੋਂ ਵੀ ਪੰਥ 'ਤੇ ਕੋਈ ਗੱਲ ਆਈ ਜਾਂ ਕੌਮ 'ਤੇ ਕੋਈ ਗੱਲ ਆਈ ਆ, ਫੈਡਰੇਸ਼ਨ ਨੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਵਾ ਜੀ। ਜੇਕਰ ਹੁਣ ਵੀ ਚੋਣਾਂ ਦੇ ਦੌਰਾਨ ਕੇਜਰੀਵਾਲ ਦੀ ਪਾਰਟੀ ਜਿੱਤ ਪ੍ਰਾਪਤ ਕਰਦੀ ਹੈ, ਜੇ ਉਹ ਫਿਰ ਵੀ ਸਾਈਨ ਨਹੀਂ ਕਰਦੇ, ਫਿਰ ਅਗਲਾ ਕੀ ਸੰਘਰਸ਼ ਹੋਵੇਗਾ? ਅਗਲਾ ਸੰਘਰਸ਼ ਇਹ ਜੀ, ਹੁਣ ਤਾਂ ਅਸੀਂ ਉਦੋਂ ਪਹਿਲਾਂ ਕੇਜਰੀਵਾਲ ਦੇ ਜਿਹੜੇ ਵੀ ਇਹਨਾਂ ਦੇ ਉਮੀਦਵਾਰ ਨੇ ਅਸੀਂ ਉਹਨਾਂ ਦਾ ਘਰਾਓ ਕਰਾਂਗੇ ਜੀ। ਉਹਨਾਂ ਤੋਂ ਇਹ ਸਵਾਲ ਪੁੱਛਾਂਗੇ ਪਹਿਲਾਂ ਵੀ ਤੁਸੀਂ ਦੱਸੋ ਵੀ ਇਹਨਾਂ ਦੀ ਰਿਹਾਈ ਵਾਸਤੇ ਤੁਸੀਂ ਕਿਉਂ ਨਹੀਂ ਸਾਈਨ ਕਰਦੇ। ਉਸ ਤੋਂ ਬਾਅਦ ਫਿਰ ਬਾਕੀ ਅਗਲੀ ਗੱਲ, ਜੋ ਸਾਡੀ ਫੈਡਰੇਸ਼ਨ ਕਰਨੀ, ਉਹ ਸਾਡੇ ਪ੍ਰਧਾਨ ਨੇ ਕੌਮੀ ਅਮਰਵੀਰ ਸਿੰਘ ਢੋਕਰ ਜੀ, ਸਾਥਪ੍ਰਸਤ ਭਾਈ ਰਜਿੰਦਰ ਸਿੰਘ ਮਹਿਤਾ, ਮਦੀਨ ਜਾਵਲਾ, ਜੋ ਉਹਨਾਂ ਦੀ ਮੁਲਾਕਾਤ ਅੱਗੇ ਦੀ ਅੱਗੇ ਹੋ ਰਹੀਆਂ ਨੇ, ਜੋ ਕਹਿਣਗੇ ਉਹ ਮੈਂ ਅਸੀਂ ਚੱਲਾਂਗੇ। ਮੌਜੂਦਾ ਜਿਹੜੀ ਸਮੇਂ ਦੀ ਕੇਂਦਰ ਸਰਕਾਰ ਆ ਉਹਦੇ ਕੋਲੋਂ ਕੀ ਮੰਗ ਕਰਦੇ ਹੋ? ਮੌਜੂਦਾ ਕੇਂਦਰ ਸਰਕਾਰ ਪਹਿਲਾਂ ਤਾਂ ਇਹ ਵੀ ਜੀ, ਕੇਂਦਰ ਸਰਕਾਰ ਵੀ ਸਿੱਖ ਵਿਰੋਧੀ ਹੈ ਜੀ। ਉਹਨਾਂ ਨੇ ਸਿੱਖਾਂ ਵਾਸਤੇ ਕੁਛ ਨਹੀਂ ਕਰਿਆ। ਜਿਹੜੇ ਹੁਣ ਬੀਜੇਪੀ 'ਚ ਸ਼ਾਮਿਲ ਹੋ ਰਹੇ ਨੇ, ਸਾਡੇ ਸਿੱਖ ਚਿਹਰੇ ਵੀ ਸ਼ਾਮਿਲ ਹੋ ਰਹੇ ਨੇ, ਉਹ ਕਹਿ ਰਹੇ ਜੀ ਵੀ ਬੜਾ ਜੀ ਇਹਨਾਂ ਨੇ ਸਿੱਖਾਂ ਵਾਸਤੇ ਕੁਛ ਕੀਤਾ, ਸੈਂਟਰ ਸਰਕਾਰ ਨੇ ਵੀ ਸਿੱਖਾਂ ਵਾਸਤੇ ਕੁਛ ਨਹੀਂ ਕੀਤਾ। ਕਿਉਂਕਿ ਸੈਂਟਰ ਸਰਕਾਰ ਦਾ RSS ਦਾ ਗਠਬੰਧਨ ਆ, ਅਤੇ RSS ਪਹਿਲਾਂ ਤੋਂ ਹੀ ਸਿੱਖਾਂ ਦੇ ਨਾਲ ਲੱਗਦੀ ਆ ਰਹੀ ਹੈ ਜੀ। ਅਤੇ ਇਸ ਕਰਕੇ ਸਾਨੂੰ ਤਾਂ ਕਿਸੇ ਸਰਕਾਰਾਂ ਤੋਂ ਆਸ ਹੀ ਨਹੀਂ ਹੈਗੀ। ਸਿੱਖ ਕੌਮ ਨੂੰ ਜੋ ਕੁਛ ਕਰਨਾ ਆਪਦੇ ਵਾਸਤੇ ਸਿੱਖਾਂ ਨੇ ਆਪ ਕਰਨਾ ਜੀ, ਸਾਨੂੰ ਕਿਸੇ ਸਰਕਾਰਾਂ ਤੋਂ ਕੋਈ ਆਸ ਨਹੀਂ ਹੈਗੀ। ਮਤਲਬ ਅਗਲਾ ਸੰਘਰਸ਼ ਵੀ ਤਿਆਰੀ 'ਚ ਆ? ਅਗਲਾ ਸੰਘਰਸ਼ ਤਿਆਰੀ 'ਚ ਆ ਜੀ। ਫਿਰ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੋਜ਼ ਮੁਜ਼ਾਹਰੇ ਕੱਢਾਂਗੇ ਇਹਨਾਂ ਦੀ ਰਿਹਾਈ ਵਾਸਤੇ, ਅਤੇ ਅੱਗੇ ਦਿੱਲੀ ਤੱਕ ਪਹੁੰਚ ਕਰਾਂਗੇ ਜੀ। ਥੈਂਕ ਯੂ। ਇਹ ਸਨ ਜ਼ਿਲ੍ਹਾ ਪ੍ਰਧਾਨ ਲਵਪ੍ਰੀਤ ਸਿੰਘ ਜੀ ਗਿੱਲ, ਜਿਨ੍ਹਾਂ ਨੇ ਵਿਸਥਾਰ ਨਾਲ ਦੱਸਿਆ ਵੀ ਜਿਹੜਾ ਕੇਜਰੀਵਾਲ ਆ ਉਹ ਸਿੱਖ ਵਿਰੋਧੀ ਚਿਹਰਾ ਵਾ, ਲੋਕਾਂ ਨੂੰ ਉਹ ਤੋਂ ਸੁਚੇਤ ਰਹਿਣ ਦੀ। ਜਨਤਾ ਦੇ ਸਵਾਲਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦੀ ਕਰਾਂਗੇ ਕੋਸ਼ਿਸ਼। ਪੰਜਾਬ ਦੇ ਹਰ ਕਸਬੇ ਦੀ ਕਰਾਂਗੇ ਤੁਹਾਡੇ ਨਾਲ ਗੱਲਬਾਤ। ਪੰਜਾਬ ਦੀ ਸਿਆਸਤ ਨਾਲ ਜੁੜੀ ਕਰਾਂਗੇ ਹਰ ਇੱਕ ਗੱਲਬਾਤ। ਪੰਜਾਬ ਪੰਜਾਬੀਅਤ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਜਿਉਂਦਾ ਰੱਖਣ ਲਈ ਕਰਾਂਗੇ ਤੁਹਾਡੇ ਨਾਲ ਜੀ।